सत श्री अकाल दोस्तों, टर्बन किंग प्रदीप गहल यूट्यूब चैनल पर थोड़ा सारे का स्वागत आ। अज की वीडियो बहुत खास वीडियो आ, तो वीडियो में स्टार्टिंग तो लैके एंड तक जरूर देखियो। जिहड़े भी बिगनर वीर आ जां फिर जिहड़े भी दस्तार सीखनी चाहुंदे आ, ओह इह वीडियो देख के एक बार तो दुबारे तो नाल दी नाल पग बननी स्टार्ट करियो। तो तुसी जिहड़ियां मेन मेन गल्लां ओह तुहाडे क्लीयर हो जाणगियां। तो वीडियो ज़्यादा टाइम खराब ना कर दो, स्टार्ट करते हैं। तो स्टार्टिंग तो एंड तक वीडियो जरूर देखियो। सो सब तो पहला पूनी करन तो बाद जिहड़े दो पतले पल्ले होंदे आ, सो हुण आपां वंडनी स्टार्ट करदे आ। पग सेंटर दे विच दी, सेंटर तों दी इत्थों दी इस जगह तों। जे तुहाडा लड़ कई वार इत्थों जे तुसीं लड़ लाउंदे खिसकदा तां तुसीं आह जगह तों थोड़ा जिहा इधर कर सकदे आ, इत्थे ठीक है जी। तो जो दो पतले पले आखो ये है थले वाली साइड। तो सारे भरावों बेनती है वीडियो वो तो वह शेयर कर दो, क्योंकि ये वीडियो के मैं सारिया गल् दस देनिया जीडिया मेन मेन जरूरी है। जो पहला लड़ खिसकता तो इतों थोड़ी जी पग इधर कर दो, इस जगह तो पिंच करो हल्के हल्के उपरों पिंच करके पतले पतले इनू अगे ले आने, फिर आह जो लाड़ा इनू एवं कट्ठा कर देना ठीक है जी। इतों फिर तुम माड़ा जहा इकट्ठा करना कर सकते। मेन हों पग की शेप है ना, शेप जोड़े वीर की नहीं बनती वह भी ऐसे वीडियो तो बना सीख सकते हैं, या फिर होर प्रॉब्लम आदि वह भी। पहले लड़ते वैसे तुम देखो अद्धा कन्न की गल कवर करके इतों इनू कट्ठा कर देना, उपरों अंदर मोड़ देना, अंदर त मोड़ना ये लड़ चढ़ूगा नहीं। फिर की करना बैक साइड तो हल्का जहा हथ रख के जितों की आह लड़ाया तुम की करते हो इतों एवें लड़ ला देंगे, इतों जो तुम एवें लड़ इतों ए सीधा लड़ ला के इतों मोड़ते हो गल ही नहीं बनती। तो जे तुम उपरों उपरों की लिया के लड़ एवें थले लैके आओगे उन्नी वधिया तरीके दे विच लड़ जिहड़ा कि लगेगा। तुम हम देखी जाए जिन्हां की पग उच्ची हुंदी आ वह भी देखियो, इतों कपड़े कट्ठा कर लेना जिन्होंने वट नहीं पाने आते तुम देखो एवें ठीक आ। जां फिर इदू होर सौखा तरीका इत्थे एवें कट्ठा कर लेना एवं उपर करके ठीक आ। तरीके दोने सेम ही आ, वैसे एक थल्ले कट्ठा कर देना एक जितों कपड़ा कट्ठा कर लिया जिहड़ा तुसीं इत्थों लड़ मोड़ना इस जगह तो ठीक आ, इत्थे पिंच करना ओके। तो इत्थों पहला तो दूजे लड़ नूं बड़ा उच्चा नहीं ले आना, कई वीर की करते इत्थों आए इत्थों लड़ मोड़ लाउंदे आ, पग हरेक लड़ते अद्धा अद्धा इंच उच्ची चली जाती है, फिर बाद शेप बनी वधिया बनती तो पग बनी सोहनी लगती। तुम हम देखो आप ज़्यादा उच्ची नहीं ले जानी, पहले तो दूजे लड़ के गैप घट रखियो, ये भी पहला लड़ फिर खिसकता नहीं। कई बार की हों लड़ इतों माड़ा जहा थले जो आते हैं कोई चक्कर नहीं है, घबराने वाली गल नहीं, इदू अगले लड़ते थले लड़ दबिया जाता हों ठीक है जी। तो हल्के हल्के वाट आ वो जो साढ़े फैल चुके ऐटोमैटिकी, इस तों बाद अगला लड़ फिर इतों हल्का जिहा कट्ठा कर लेना। इकट्ठा मैं तां करदा हुंदा तां कि पग की गलाई दे विच शेप जिहड़ी इतों ऐ बननी आ वह सही बन जाती है। इस तों बाद अगला लड़, सो ये वीडियो दे नाल थोड़ियां बहुत गल्लां क्लीयर होनियां भाई, ये जरूर ख्याल दे विच रखना। अगला लड़ फिर इतों इधरों लड़ थोड़े जिहे उच्चे रखने तां तुसीं की करदे हो जिहड़ा लड़ इतों आए सीधा लड़ इतों ऐ लाउंदा जिहड़ा वी वीर भरा वह तो इधरों लड़ भाई ढिले हो जाते, ये चीज़ का वीर बन के जरूर ख्याल रखना। इधरों उपर उपर लड़ ले आते तो बाद की करना ये इस जगह के उत्तों कपड़े कट्ठा कर देना, फिर कपड़े एवें कट्ठा कर देना, कट्ठा किया इस जगह ठीक है जी। कट्ठा करके एक जगह के उत्ते, क्योंकि जेडे वाटा वाट इन्ने महने नहीं रखते, पग की शेप आ जी सोहनी शेप आ वह बहुत ज्यादा महने रखती है, ये गल मैं पहला भी बहुत वीडियो कहना हूं। इस तो बाद इतने फिर इन्ना इन्ना गैप आने लग गए, पहले लड़ के घट पहले तो ती दूजे के तीजे के फिर इन्ना गैप पता पा के लड़ लग गया ठीक है। आ इतों इतों लड़ मोड़ना तो इनू ज़्यादा उच्ची नहीं चकना ठीक है जी। आ इधर जोड़े लाड़ आ उपरों थले आए हल्के इतों फिर आप अंदर मोड़ देना, अंदर मोड़िया ये शेप गलाई दे हो जूगी, तो फिर अगला लड़ जो स्टार्टिंग तो एंड तक पतले दो पले जे आह थले वाली साइड ही रहने, ये
ਜਿਹੜੀਆਂ ਬੇਸਿਕ ਚੀਜ਼ਾਂ ਨੇ ਨਾ, ਇਹਦਾ ਚਾਹੇ ਤੁਸੀਂ ਅੱਗੇ ਪੇਜ 'ਤੇ ਇੱਕ ਤਾਂ ਲਿਖ ਕੇ ਰੱਖ ਲਓ, ਜੇਕਰ ਤੁਹਾਡੀ ਪੱਗ ਦੀ ਫੂਣੀ ਘੁੰਮ ਜਾਂਦੀ ਆ ਜਾਂ ਫਿਰ ਫੂਣੀ ਖੁੱਲ ਜਾਂਦੀ ਆ, ਫਿਰ ਇਹ ਪ੍ਰੋਬਲਮ ਆਉਣਗੀਆਂ। ਇੱਥੋਂ ਆਹ ਦੇਖੋ ਇਸ ਜਗ੍ਹਾ ਤੋਂ ਨਹੀਂ ਮੋੜਨਾ, ਜਾਂ ਜਾਂ ਆਪਾਂ ਉੱਪਰ ਨੂੰ ਲੜ ਜਾਈ ਜਾਣਗੇ ਤਾਂ ਤੋਂ ਮਾੜਾ ਮਾੜਾ ਇਹਨੂੰ ਆਈ ਜਾਵਾਂਗੇ। ਹੁਣ ਇਸ ਜਗ੍ਹਾ ਤੋਂ ਆਈ, ਇੱਥੋਂ ਹੱਥ ਪਾ ਕੇ ਇਹਨੂੰ ਐਂ ਚੱਕਣਾ, ਆਹ ਦੇਖੋ ਇੱਥੋਂ ਇਕੱਠਾ ਕਰਕੇ ਇਹਨੂੰ ਸੈਂਟਰ 'ਚ ਲੈ ਕੇ ਆਉਣਾ, ਹੌਲੀ ਹੌਲੀ ਸੈਂਟਰ 'ਚ ਲਈ ਜਾਣਾ, ਤਾਂ ਕਿ ਵਧੀਆ ਨੋਕ ਆ ਜਿਹੜੀ ਦਸਤਾਰ ਦੀ ਉਹ ਬਣ ਜਾਵੇ। ਅਤੇ ਇਸ ਤੋਂ ਬਾਅਦ ਜਿਹੜੀ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਆਗੀ, ਉਹ ਵੀ ਧਿਆਨ 'ਚ ਰੱਖਣੀ ਆ ਤੁਸੀਂ, ਜਦੋਂ ਵੀ ਲੜ ਥੱਲਿਓਂ ਮੋੜਨਾ ਉੱਪਰੋਂ ਇੱਥੋਂ ਪੱਗ ਦਰੇ 'ਚ ਹੋਣੀ ਚਾਹੀਦੀ, ਇਹ ਨਾ ਹੋਵੇ ਕਿ ਵੀ ਥੱਲਿਓਂ ਤੋਂ ਤੁਸੀਂ ਲੜ ਮੋੜਤਾ ਉੱਪਰੋਂ ਪੱਗ ਦੀ ਨੋਕ ਇੱਥੇ ਤੁਰੀ ਫਿਰੇ, ਅਤੇ ਇਹ ਚੀਜ਼ ਦਾ ਵੀ ਧਿਆਨ 'ਚ ਰੱਖਣਾ। ਅਤੇ ਇਹ ਵੀ ਲੜ ਲੱਗ ਗਿਆ ਇੱਥੋਂ ਫਿਰ ਉੱਪਰੋਂ ਇਕੱਠੀ ਕਰ ਲੈਣਾ, ਜਦੋਂ ਵੀ ਤੁਸੀਂ ਲੜ ਲਾਉਂਦੇ ਹੋ ਇਕੱਲਾ ਇਕੱਲਾ ਲੜ ਲਾਉਣ ਦੇ ਟਾਈਮ ਹੀ ਤੁਹਾਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਮੇਰੀ ਪੱਗ ਸਹੀ ਜਾ ਰਹੀ ਆ, ਸਹੀ ਸ਼ੇਪ ਬਣ ਰਹੀ ਆ। ਜੇਕਰ ਤੁਹਾਨੂੰ ਲੱਗਦਾ ਹੁੰਦਾ ਵੀ ਪੱਗ ਦੀ ਸਹੀ ਸ਼ੇਪ ਨਹੀਂ ਬਣ ਰਹੀ, ਤਾਂ ਤੁਸੀਂ ਟਰਾਈ ਕਰਿਆ ਕਰੋ ਬਾਅਦ ਦੇ ਵਿੱਚ ਹੋਰ ਨਾਲ ਦੀ ਨਾਲ ਹੀ ਲੜ ਖੋਲ੍ਹ ਕੇ ਹੋਰ ਤਰੀਕੇ ਦੇ ਨਾਲ ਲਾ ਸਕੋ। ਕਿਉਂਕਿ ਮੈਂ ਜਿਹੜਾ ਦੱਸ ਰਿਹਾ ਮੈਂ ਤਰੀਕਾ ਦੱਸ ਸਕਦਾ ਤੁਹਾਨੂੰ, ਕਈ ਵਾਰ ਹੁੰਦਾ ਹੋ ਸਕਦਾ ਮੇਰੇ ਨਾਲ ਸੌਖਾ ਤਰੀਕਾ ਤੁਸੀਂ ਆਪ ਲੱਭ ਲਵੋ, ਹੈ ਨਾ। ਇਸ ਤੋਂ ਬਾਅਦ ਪੰਜਵਾਂ ਲੜ, ਪੰਜਵੇਂ ਲੜ ਦੇ ਵਿੱਚ ਕੀ ਕਰਨਾ ਤੁਸੀਂ, ਵਾਲੇ ਭਰਾਵਾਂ ਨੂੰ ਇੱਥੇ ਡੈਂਟ ਦੀ ਪ੍ਰੋਬਲਮ ਆਉਂਦੀ ਆ। ਡੈਂਟ ਦੀ ਪ੍ਰੋਬਲਮ ਕਿਉਂ ਆਉਂਦੀ ਆ, ਉਹਦਾ ਮੇਨ ਕਾਰਨ ਦੋ ਆ ਗਏ। ਇੱਕ ਤਾਂ ਜਿਹੜੀ ਥੋੜ੍ਹੀ ਪੂਣੀ ਆ, ਮੋਟਾ ਪਾਸਾ ਥੱਲੇ ਆ ਜਾਂਦਾ, ਪਤਲਾ ਪਾਸਾ ਉੱਤੇ ਚਲਿਆ ਜਾਂਦਾ, ਉਹਦੇ ਨਾਲ ਡੈਂਟ ਪੈਂਦਾ। ਦੂਜੀ ਗੱਲ, ਜਦ ਤੁਸੀਂ ਇੱਥੋਂ ਮੋੜਦੇ ਆ, ਤੁਸੀਂ ਲੜ ਇੱਥੋਂ ਆਏ ਅੰਦਰ ਨੂੰ ਨਹੀਂ ਮੋੜਦੇ, ਠੀਕ ਆ ਜੀ, ਤੁਸੀਂ ਮੋੜਦੇ ਹੋ ਇੱਥੋਂ ਆਏ ਕਰਕੇ, ਇੱਥੋਂ ਦੋਂਗਲਾਂ 'ਤੇ ਇੱਥੇ ਥੱਲੇ ਆਏ ਕਰਕੇ, ਆਏ ਆਏ ਜਦੋਂ ਮੋੜਦੇ ਹਾਂ ਵਿਚਾਲੇ ਪਾਸੇ ਦਾ ਕੱਪੜਾ ਰਹਿੰਦਾ ਹੀ ਨਹੀਂ ਇੱਥੇ, ਉਹਦੇ ਨਾਲ ਫਿਰ ਟੋਆ ਪੈ ਜਾਂਦਾ। ਤੁਹਾਨੂੰ ਮੈਂ ਇੱਕ ਹੋਰ ਸੌਖਾ ਤਰੀਕਾ ਦੱਸਦਾ ਜਿਹਦੇ ਨਾਲ ਟੋਆ ਨਹੀਂ ਪਊਗਾ, ਜਿਹੜਾ ਲਾਸਟ ਲਾਡ ਆ ਉਹ ਵੀ ਤੁਸੀਂ ਇਕੱਠਾ ਕਰਕੇ ਹੀ ਲਾਉਣਾ, ਅੰਦਰ ਨੂੰ ਮੋੜ ਕੇ ਨਹੀਂ ਲਾਉਣਾ। ਇੱਧਰ ਦੇਖੋ ਕੋਈ ਇੱਧਰ ਵਟ ਨਹੀਂ ਪਿਆ, ਪੰਜਵੇਂ ਲੜ ਦੇ ਵਿੱਚ ਨਹੀਂ ਬਹੁਤ ਭਰਾਵਾਂ ਦੇ ਟੋਆ ਪੈ ਜਾਂਦਾ, ਤੁਸੀਂ ਕੀ ਕਰਨਾ ਇਹਨੂੰ ਵਟਾਂ ਵਾਲੇ ਵਾਂਗੂ ਹੀ ਇਕੱਠਾ ਕਰ ਦੇਣਾ ਐਵੇਂ। ਜੇ ਤੁਸੀਂ ਇਹਨੂੰ ਐਵੇਂ ਇਕੱਠਾ ਕਰੋਗੇ ਇਹਦੇ ਵਿੱਚ ਕੋਈ ਵੀ ਉਹ ਨਹੀਂ ਹੋਊਗਾ, ਲੈ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਵੀ ਜਿਹੜਾ ਕਿ ਟੋਆ ਉਹ ਨਹੀਂ ਪਊਗਾ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕਰਦੇ ਹਾਂ। ਫਿਰ ਵੀ ਜੇ ਮਾੜਾ ਮੋਟਾ ਉਨੀ ਕੀ ਟੋਆ ਪੈ ਜਾਂਦਾ ਫਿਰ ਤੁਸੀਂ ਇਹਦੇ ਵਿੱਚ ਕਲੀਅਰ ਕਿਵੇਂ ਕਰਨਾ, ਆਵਾਜ਼ ਉੱਤੇ ਐਵੇਂ ਫੇਰ ਦੇਣਾ ਸਿੱਧਾ, ਠੀਕ ਹੈ ਜੀ, ਸਿੱਧਾ ਆਵਾਜ਼ ਫੇਰ ਕੇ ਤੁਹਾਡਾ ਜਿਹੜਾ ਟੋਆ ਨਿਕਲ ਜੂਗਾ। ਸੋ ਅੱਜ ਜਿਹੜੀ ਵੀਡੀਓ ਆ ਗਈ, ਇਹ ਅੱਜ ਦੀ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਦੋਸਤ ਮਿੱਤਰ ਭਰਾ ਆਪਣੇ ਜਿਹੜੇ ਕਿ ਦਸਤਾਰ ਬੰਨਣੀ ਸਿੱਖ ਸਕਣ। ਇਸ ਤੋਂ ਬਿਨਾਂ ਜੇਕਰ ਤੁਹਾਨੂੰ ਕੋਈ ਹੋਰ ਪ੍ਰੋਬਲਮ ਆਉਂਦੀ ਆ ਪੱਗ ਬੰਨਦੇ ਟਾਈਮ ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਜਿਹੜਾ ਕਿ ਉਸ ਟੋਪਿਕ ਦੇ ਉੱਤੇ ਜਿਹੜੀ ਕਿ ਵੀਡੀਓ ਉਹ ਲੈ ਕੇ ਆਵਾਂਗੇ। ਕਈ ਭਰਾ ਕੀ ਕਰਦੇ ਹੁੰਦੇ ਆ, ਦੋ ਕੁ ਲੜ ਲਾਏ ਅਤੇ ਲਾਉਣ ਤੋਂ ਬਾਅਦ ਜਿਹੜਾ ਮੂੰਹ ਵਾਲਾ ਲੜ ਆ ਉਹ ਖੁੱਲ੍ਹਾ ਛੱਡ ਦਿੰਦੇ ਆ, ਕੱਢ ਦਿੰਦੇ ਆ ਮੂੰਹ ਦੇ ਵਿੱਚੋਂ। ਸੋ ਉਹਦਾ ਧਿਆਨ ਰੱਖਣਾ। ਲੜ ਤਾਂ ਵੈਸੇ ਮੈਂ ਜਿਹੜਾ ਲੜ ਆ ਇਹ ਆ ਲਾਸਟ ਵਾਲਾ ਉਹ ਲਾਉਣਾ ਤਾਂ ਸੀਗਾ ਐਂ ਕਲਗੀ ਦੇ ਵਾਂਗੂ, ਹੁਣ ਇਹ ਲੜ ਥੋੜ੍ਹਾ ਜਿਹਾ ਵੱਡਾ ਆ ਗਿਆ ਇਹਦੇ ਕਰਕੇ ਮੈਨੂੰ ਲਾਉਣਾ ਪੈ ਰਿਹਾ ਇਹ ਸਿੱਧਾ, ਹੁਣ ਸਿੱਧਾ ਲੜ ਲਾਊਂਗਾ ਮੈਂ ਐਵੇਂ ਕਰਕੇ, ਇਹ ਜਾਂ ਤਾਂ ਇੱਥੋਂ ਐਵੇਂ ਕਰਕੇ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਐਵੇਂ ਹੁੰਦਾ ਕਿ ਵੀ ਜੇਕਰ ਦਸਤਾਰ ਦੀ ਫੈਫਟੀ ਥੋੜ੍ਹੀ ਜਿਹੀ ਜ਼ਿਆਦਾ ਦੀ ਨਹੀਂ ਹੋਵੇ, ਦਸਤਾਰ ਥੋੜ੍ਹੀ ਜਿਹੀ ਲੁੱਕ ਦੇ ਵਾਈਜ਼ ਸੋਹਣੀ ਲੱਗਦੀ ਆ, ਇਹ ਐਵੇਂ ਇਸ ਤਰੀਕੇ ਦੇ ਨਾਲ ਲੜ ਲਾ ਸਕਦੇ ਹੋ ਤੁਸੀਂ, ਜਾਂ ਫਿਰ ਜੇਕਰ ਪੂਰਾ ਪੂਰਾ ਆਉਂਦਾ ਫਿਰ ਤਾਂ ਕਲਗੀ ਵਾਂਗੂ ਲਾਉਣਾ ਲਾਉਣਾ, ਨਹੀਂ ਫਿਰ ਐਵੇਂ ਸਿੱਧੇ ਦਾ ਸਿੱਧੇ ਹੀ ਲੜ ਇੱਥੋਂ ਅੰਦਰ ਮੋੜ ਦੇਣਾ, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਦੇ ਨਾਲ ਦਸਤਾਰ ਆ ਜਿਹੜੀ ਆਪਣੀ ਵੱਜੀ ਆ, ਬਹੁਤ ਸਾਰੇ ਸਿੰਗਰ ਭਰਾ ਵੀ ਐਵੇਂ ਦਸਤਾਰ ਦੇ ਵਿੱਚ ਲੜ ਲਾਉਂਦੇ ਆ। ਸੋ ਇਸ ਤੋਂ ਬਾਅਦ ਦੇ ਵਿੱਚ ਕੀ ਕਰਨਾ, ਪਹਿਲੇ ਲੜ ਦੇ ਨਾਲ ਸਿਰ ਕਵਰ ਕਰ ਲਾਂਗੇ, ਸੋ ਸਿਰ ਕਵਰ ਕਰਨ ਤੋਂ ਬਾਅਦ ਪ੍ਰੋਪਰ ਦਸਤਾਰ ਆਪਣੀ ਵੱਜ ਜੂਗੀ, ਬੈਕ ਲੜ ਲੱਗ ਜੂਗਾ। ਸੋ ਤੁਸੀਂ ਦੇਖ ਸਕਦੇ ਹੋ ਦਸਤਾਰ ਜਿਹੜੀ ਕਿ ਸਿੰਪਲ ਦੇਸੀ ਤਰੀਕੇ ਦੇ ਨਾਲ ਬਹੁਤ ਸੌਖਾ ਅਤੇ ਘੱਟ ਟਾਈਮ ਦੇ ਵਿੱਚ ਬੰਨੀ ਜਾ ਚੁੱਕੀ ਆ। ਅਤੇ ਇੱਕ ਲਾਸਟ 'ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਬਾਹਲੇ ਭਰਾਵਾਂ ਦਾ ਜਿਹੜਾ ਲਾਸਟ ਲਾਡ ਆ ਇਹ ਆਹਾ ਵਾਲਾ ਉਹ ਤੁਹਾਡਾ ਇੱਧਰ ਨੂੰ ਚਲਿਆ ਜਾਂਦਾ, ਉਹ ਫਿਰ ਵੀਰ ਕਹਿ ਦਿੰਦੇ ਲੜਾੜਾ ਜੀ ਪਾਸੇ ਚਲਿਆ ਗਿਆ। ਜੇਕਰ ਤੁਸੀਂ ਨੋਕ ਸਹੀ ਰੱਖੋਗੇ, ਨੋਕ 'ਤੇ ਆਟੋਮੈਟਿਕ ਹੀ ਜੇ ਮੰਨ ਲਓ ਐਵੇਂ ਮੈਂ ਇਕੱਠਾ ਕਰਕੇ ਵੀ ਲੜ ਲਾਉਣਾ ਹੁੰਦਾ ਐਵੇਂ,